ਚੰਦਰ ਕੁਮਾਰ ਸ਼ਰਮਾ ਜੀ। ਹਾਂਜੀ, ਤੁਸੀਂ ਅੰਮ੍ਰਿਤਸਰ ਆਏ ਹੋ, ਕੀ ਕਹਿਣਾ ਚਾਹੋਗੇ? ਸਾਨੂੰ ਬਹੁਤ ਹੀ ਵਧੀਆ ਲੱਗ ਰਿਹਾ ਜੀ ਉਰੇ ਗੁਰੂ ਘਰ ਆ ਕੇ, ਬਹੁਤ ਹੀ ਵਧੀਆ ਮੌਸਮ ਹੈ ਜੀ, ਫੁੱਲ ਸ਼ਿਮਲੇ ਵਰਗਾ ਆਨੰਦ ਆ ਰਿਹਾ ਜੀ ਉਰੇ, ਘੁੰਮਣ ਫਿਰਨ ਦੇ ਨਾਲ ਨਾਲ ਦਰਸ਼ਨ ਹੋ ਗਏ ਜੀ ਬਾਬਿਆਂ ਦੇ, ਬਹੁਤ ਹੀ ਵਧੀਆ ਲੱਗ ਰਿਹਾ ਜੀ। ਅਤੇ ਸਾਰਿਆਂ ਨੂੰ ਬੇਨਤੀ ਇਹੀ ਕਰਦੇ ਹਾਂ ਵੀ ਉਰੇ ਆਓ, ਅਤੇ ਕਿਧਰੇ ਸ਼ਿਮਲੇ ਜਾਣ ਦੀ ਲੋੜ ਨਹੀਂ, ਇੱਥੇ ਆਓ ਅਤੇ ਬਾਬਾ ਜੀ ਦੇ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਆ ਨਾਮ ਹੈ? ਜਪੇ ਸ਼ਰਮਾ। मैं चंडीगढ़ से अमृतसर आया हूँ, बड़ा एंजॉय कर रहा हूँ अपने मम्मा पापा के साथ। यहाँ पे ही शिमला बना हुआ है। बहुत बढ़िया जी, शिमले वर्गा बढ़िया लग रहा मौसम, घूमन घुमाउन चाह चू पानी वधिया आप करते हैं, इतने पीता एंजॉय किया। कल तो आया हुआ दरबार साहब मत्था टेकया, बहुत बढ़िया नज़ारा, मतलब कि जिहड़े हिसाब नाल आप देखे थी मौसम के अनुसार फुल इंजॉय कर रहे हैं जी आप। बाकी साडी फैमिली नाल आए हैं अपने जी।